ਕਹਿੰਦਾ ਤੁਹਾਨੂੰ? ਤੁਸੀਂ ਕਿਹਾ ਜੀ? ਨਹੀਂ ਨਹੀਂ, ਤੁਹਾਨੂੰ ਕੌਣ ਕਹਿੰਦਾ ਵੀ ਕੰਮ ਨਹੀਂ ਕਰਾ ਪਾਏ ਅਸੀਂ? ਤੁਸੀਂ ਕਿਹਾ ਜੀ ਕਿ ਕੰਮ ਉਹਨਾਂ ਨੇ ਨਹੀਂ ਕਰਵਾਏ? ਉਹਨਾਂ ਨੇ ਨਹੀਂ ਕਰਾਏ, ਹਲਕੇ ਦੇ ਵਿਕਾਸ ਨਹੀਂ ਹੋ ਰਿਹਾ। ਮੈਂ ਤਾਂ ਇਹੀ ਕਹਿੰਦਾ ਵੀ ਉਹਨਾਂ ਨੇ ਨਹੀਂ ਕਰਾਏ, ਅਸੀਂ ਤਾਂ ਕਰਾਈ ਕਰਾਏ ਆਪਣੇ ਹਲਕਿਆਂ 'ਚ। ਜਿੰਨੇ ਵਾਰਡ ਦੇ ਜਿਹੜੇ ਸਾਡੇ ਵਾਲੇ ਨੇ, ਨਹੀਂ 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 ਜਿਹੜੇ ਅਸੀਂ ਆਪਣੇ ਜਿੱਥੇ ਤੱਕ ਸਾਡੀ ਜ਼ਿੰਮੇਵਾਰੀ ਆ ਜਿਹੜੀ, ਉਹ ਕੰਮ ਤਾਂ ਅਸੀਂ ਤਾਂ ਹਲਕਿਆਂ 'ਚ ਹੋ ਹੀ ਰਹੇ ਨੇ। ਉਹ ਜਿੱਥੇ ਉਹਨਾਂ ਦੇ ਹਲਕੇ ਆ, ਉਹ ਨਾ ਤਾਂ ਕੋਈ ਅਫਸਰ ਲੱਗਦਾ ਉੱਥੇ, ਉਹਨੂੰ ਬਲੈਕਮੇਲ ਕਰਕੇ ਭਜਾ ਦਿੰਦੇ ਆ, ਨਾ ਕੋਈ ਠੇਕੇਦਾਰ ਕੰਮ ਕਰਦਾ ਉੱਥੇ, ਉਹ ਤੋਂ ਪੈਸੇ ਮੰਗਦੇ ਆ, ਉਹ ਭੱਜ ਜਾਂਦਾ ਹੈ, ਉਹਨੂੰ ਬਲੈਕਮੇਲ ਕਰਦੇ ਆ। ਉੱਥੇ ਰਹਿਣ ਨੂੰ ਕੌਣ ਤਿਆਰ ਹੈ? ਐਸਾ ਮਾਹੌਲ ਉਹਨਾਂ ਨੇ ਕੀਤਾ ਹੋਇਆ ਖਰਾਬ, ਅਤੇ ਉੱਥੇ ਕੋਈ ਕੰਮ ਕਰਨ ਨੂੰ ਨਹੀਂ ਤਿਆਰ ਉਸ ਏਰੀਏ 'ਚ, ਅਤੇ ਇਹ ਉੱਥੇ ਤਾਂ ਜੰਗਲ ਰਾਜ ਬਣਾਇਆ ਹੋਇਆ ਉਹਨਾਂ ਨੇ। ਮੈਂ ਕਹਿ ਰਿਹਾ ਵੀ ਦੋ ਜਿਵੇਂ ਪਹਿਲਾਂ ਬੰਦੇ ਮਾਰਦੇ ਸੀ ਉਹ ਬੱਸਾਂ 'ਚ ਮਿੱਧ ਕੇ, ਹੁਣ 2 ਸਾਲ 'ਚ ਕੋਈ ਮਾਰਿਆ? ਹੁਣ ਕਿਉਂ ਬੰਦੇ ਦੇ ਪੁੱਤ ਬਣ ਗਏ? ਹੁਣ ਜੇ ਕੋਈ ਜਿਹੜੀ ਲੀਗਲ ਪਰਮਿਟ 'ਤੇ ਉਹਨਾਂ ਦੀ ਬੱਸ ਆ, ਉਹ ਚੱਲਦੀ ਹੋਊਗੀ। ਜਿਹੜੀਆਂ ਮੌਤ ਦੀਆਂ ਮੌਤ ਬਣੀਆਂ ਫਿਰਦੀਆਂ ਸੀ, ਘੁੰਮਦੀਆਂ ਸੀ, ਜਿਨ੍ਹਾਂ ਦੇ ਮੁਰੇ ਸਕੌਟਾਂ ਲੱਗੀਆਂ ਹੁੰਦੀਆਂ ਸੀ, ਰੈੱਡ ਲਾਈਟਾਂ 'ਤੇ ਨਹੀਂ ਰੁਕਦੀਆਂ ਸੀ, ਉਹ ਮੈਂ ਦੱਸ ਰਿਹਾ ਵੀ ਕਿੰਨੇ ਬੰਦਿਆਂ ਦੀਆਂ ਰੋਜ਼ ਮੌਤਾਂ ਹੁੰਦੀਆਂ ਸੀ, ਤੁਸੀਂ ਕਵਰ ਕਰਦੇ ਸੀ ਵੀ ਥੱਲੇ ਆ ਕੇ। ਹੁਣ ਕਦੇ ਔਰਬਿਟ ਬੱਸ 'ਚ ਕਿਉਂ ਨਹੀਂ ਕੋਈ ਬੰਦਾ ਥੱਲੇ ਆਇਆ? ਹੁਣ ਬੰਦੇ ਦੇ ਪੁੱਤ ਕਿਉਂ ਬਣੇ ਹੋਏ ਨੇ? ਉਹ ਮੈਂ ਤਾਂ ਇਹ ਗੱਲ ਕਰ ਰਿਹਾ ਸੀ। ਤੁਸੀਂ ਬੈਂਸ ਸਾਹਿਬ ਦੀ ਗੱਲ ਕੀਤੀ ਆ, 7 ਸਾਲ ਹੋ ਗਏ, 7 ਸਾਲ ਹੋ ਗਏ ਦੂਜੀ ਟਰਮ ਆ ਐਮ ਐਲ ਏ ਦੀ, ਕਿੰਨਵੀਂ ਦੂਜੀ ਟਰਮ, ਉਦੋਂ ਪਹਿਲਾਂ ਕੌਂਸਲਰ ਰਹੇ ਉਹਨਾਂ ਦੇ ਸਾਰੇ ਏਰੀਆਂ 'ਚ, ਅਤੇ ਤੁਸੀਂ ਆਪ ਦੇਖ ਲਓ ਸੱਚ। ਜੇ ਮੈਂ ਝੂਠ ਕਹਿਣਾ ਤਾਂ ਮੈਨੂੰ ਕਹਿ ਦਿਓ ਬਿੱਟੂ ਤੂੰ ਝੂਠ ਕਹਿਣਾ। ਜੇ ਸਾਊਥ ਹਲਕੇ ਦੇ ਹਾਲ ਬਾਕੀ ਆਪਣੇ ਲੁਧਿਆਣੇ ਨਾਲੋਂ ਚੰਗਾ ਏ ਤਾਂ ਤੁਸੀਂ ਕਹਿ ਦਿਓ ਮੈਨੂੰ ਬਿੱਟੂ ਤੂੰ ਝੂਠ ਬੋਲਦਾ ਏ। ਜੇ ਬਾਕੀ ਹਲਕਿਆਂ ਨਾਲੋਂ ਮਾੜਾ ਹਾਲ ਆ ਉਹਨਾਂ ਦੇ ਸਾਊਥ ਹਲਕੇ ਦਾ, ਤਾਂ ਤੁਸੀਂ ਇਸ ਗੱਲ ਨੂੰ ਮੇਰੀ ਨੂੰ ਮੰਨ ਲਓ। ਦੇਖੋ ਮੈਂ ਪੰਜਾਬ ਆ, ਪੰਜਾਬੀ ਤਾਂ ਲਾਗੂ ਕੈਨੇਡਾ ਤੱਕ ਹੋ ਗਈ, ਇਹ ਪੰਜਾਬ ਚੋਂ ਗਾਇਬ ਹੋ ਜੂ ਪੰਜਾਬੀ? ਬਿਲਕੁਲ ਸਵਾਲ ਹੀ ਨਹੀਂ ਪੈਦਾ ਹੋ ਸਕਦਾ। ਹਾਂ ਇਹ ਗੱਲ ਜ਼ਰੂਰ ਆ ਵੀ ਅੱਜ ਇੰਗਲਿਸ਼ ਵੀ ਬਹੁਤ ਜ਼ਰੂਰੀ ਆ, ਅਤੇ ਨਾਲ ਇੰਗਲਿਸ਼ ਲਾਈ ਜਾ ਰਹੀ ਆ, ਪਰ ਇਹ ਹਰ ਹਾਲਤ 'ਚ ਕੋਈ ਗਲਤੀ ਤੁਹਾਨੂੰ ਭੁਲੇਖਾ ਲੱਗ ਗਿਆ। ਪੰਜਾਬੀ ਕਦੇ ਵੀ ਬੰਦ ਪੰਜਾਬ 'ਚ ਨਹੀਂ ਹੋ ਸਕਦੀ, ਸਾਡੀ ਮਾਂ ਬੋਲੀ ਆ, ਸਾਡੀ ਮਾਂ ਭਾਸ਼ਾ ਏ, ਇਹ ਤਾਂ ਦਿੱਲੀ ਤੱਕ ਅਸੀਂ ਇਹਦੇ ਬਗੈਰ ਜਿਉਂਦੇ ਨਹੀਂ ਰਹਿ ਸਕਦੇ। ਕੌਣ ਡਰ ਗਏ ਨੇ? ਕੌਣ ਕੀ ਤੋਂ? ਤੇ ਬੈਂਸ ਸਾਹਿਬ ਪਿਛਲੀ ਵਾਰ ਹਾਰਿਆ ਕੌਣ ਸੀ? ਗੁਰਦਾਸਪੁਰ ਦੇ ਵਿੱਚ ਆ ਕੇ ਮਦਦ ਕਰਨ ਸੁਨੀਲ ਜਾਖੜ ਜੀ ਦੀ, ਤੇ ਦੱਸਣ ਵੀ ਜਿਸ ਬੰਦੇ ਨੇ ਇੰਨੇ ਸਾਲ ਕੰਮ ਕੀਤਾ, ਸੇਵਾ ਕੀਤੀ, ਅੱਜ ਉਹਨੂੰ ਧੋਖਾ ਦੇ ਕੇ ਉਸ ਬੰਦੇ ਨੂੰ ਟਿਕਟ ਦੇਤੀ। ਜੇ 에ਅਰਪੋਰਟ ਤੋਂ ਉਹਨਾਂ ਨੂੰ ਕੱਲਿਆਂ ਨੂੰ ਕਹੀਏ ਗੁਰਦਾਸਪੁਰ ਦਾ ਰਾਹ ਕਿੱਧਰ ਨੂੰ ਆ, ਤਾਂ ਮੈਨੂੰ ਨਹੀਂ ਲੱਗਦਾ ਉਹ ਗੁਰਦਾਸਪੁਰ ਆਪ ਜਾ ਸਕਣਗੇ।